मुजफ्फरपुर च 5 सितंबर नूं महा किसान रैली पहुंचणगे वड्डी गिणती च किसान। पंजाब दे नवे राजपाल पुरोहित ने श्री दरबार साहिब विखे टेकिया मत्था। लवप्रीत खुदकुशी मामले च कैनेडा रहिंदी पत्नी दीआं वधीआं मुश्किलां। हुण खबरां विस्थार दे नाल। पंजाब कांग्रेस मामलों के इंचार्ज हरीश रावत ने नवजोत सिंह सिद्धू ते उनां नाल लगाए गए चार कार्यकारी प्रधानां नूं पंज प्यारे कह दिता, जिस नाल पंजाब दी सियासत विच नवां विवाद पैदा हो गया। सिद्धू ते होर आगुआं नाल मीटिंग तो बाद लंघी देर रात रावत वल्लों कीती गई गल्लबात दौरान इन्हां शब्दां दी वरतों कीती गई। रावत दे पंज प्यारियां वाले बयान उत्ते श्रोमणी अकाली दल ने सख्त इतराज प्रगट कीता है। पार्टी दे मुख बुलारे दलजीत सिंह चीमा ने कहा कि इह कोई मजाक वाली गल नहीं है, सिख धर्म विच पंज प्यारियां दा बहुत वड्डा रुतबा है। उन्हां कहा कि रावत ने सिद्धू दी टीम दी पंज प्यारियां नाल तुलना करके सिख भाईचारे दीआं भावनावां नूं ठेस पहुंचाई है, जिस करके हरीश रावत विरुद्ध केस दर्ज होना चाहीदा है। दूजे पासे पंजाब मामलों के इंचार्ज हरीश रावत ने इस मामले विच मुआफ़ी मंग ली है। उन्हां कहा कि पंज प्यारियां दी किसे नाल तुलना नहीं कीती जा सकती, मैथों जो गलती हुई है मैं उस दे पश्चाताप लई अपने राज दे किसे गुरुद्वारा साहिब विच जा के झाड़ू लगा के सफाई करांगा। संयुक्त किसान मोर्चे वल्लों उत्तर प्रदेश विचों भाजपा नूं 2022 दीआं विधानसभा चोणां च चलदा करन लई 5 सितंबर नूं मुजफ्फरपुर विखे राकेश टकैत दी अगवाई विच किसान रैली कीती जा रही है। इस किसान रैली विच पंजाब, हरियाणा, राजस्थान अते उत्तर प्रदेश सने कई राज्यां दे किसान पहुंच रहे ने अते पंजाब दे किसानां ने तां हुण तों ही रैली विच जाण लई तैयारियां भी कर लईआं ने। पंजाब किसान यूनियन दे सूबा प्रधान रोलदू सिंह मानसा ने दस्सिया कि इस किसान रैली विच पंजाब तों इलावा गुआंढी सूबे राजस्थान अते हरियाणा दे किसानां नूं भी लिजाया जाएगा। उन्हां कहा कि मुजफ्फरपुर दी इस रैली तों बाद संयुक्त किसान मोर्चे वल्लों करनाल दी महापंचायत दे हक विच डट के 7 सितंबर नूं करनाल विखे इकट्ठ कीता जाएगा। जिक्रयोग है कि खेती कानूनां नूं रद्द कराउण लई किसानां वल्लों केंद्र सरकार खिलाफ अंदोलन कीता जा रहा है अते हुण नाल ही किसानां ने भाजपा नूं हराउण लई भी मुहिम बिड दित्ती है। अज पंजाबी यूनिवर्सिटी पटियाला विखे स्टूडेंट वेलफेयर एसोसिएट ग्रुप वल्लों स्टूडेंट किसान मजदूर संयुक्त सम्मेलन करवाया गया। इस सम्मेलन विच सीनियर किसान आगू बलबीर सिंह राजेवाल अते दर्शनपाल विशेष तौर ते पहुंचे। इस मौके बलबीर सिंह राजेवाल ने गलबात करदे हुए कहा कि पिंडा अते शहरा विच भाजपा दा विरोध कीता जावे, ना कि होर खेतरी पार्टियां दा। ध्यान रहे कि खेती कानूनां नूं रद्द करवाउण लई किसानां वल्लों कीते जा रहे आंदोलन दौरान हुण पिंडा विच किसानां वल्लों सारियां राजनीतिक पार्टियां दे आगूआं दा विरोध कीता जा रहा है अते आगूआं नूं पिंडा विच वड़न नहीं दित्ता जा रहा। राज्यवाल ने कहा कि मुख्य मंत्री कैप्टन अमरिंदर वल्लों कीते गए गन्ने दे भाव विच 50 रुपए दा वाधा पहला किसे मुख्य मंत्री वल्लों नहीं कीता गया, जिस करके कैप्टन वधाई दे पात्र हन। इसे करके कैप्टन दा मुंह मिठा करवाना कोई गलत नहीं सी। राज्यवाल ने यह भी कहा कि विद्यार्थियों नूं मिलना कोई राजसी एजेंडा नहीं है। पंजाब के नवे राज्यपाल बनवारी लाल पुरोहित आज श्री हरिमंदर साहिब विखे नतमस्तक हुए। उन्होंने श्री हरिमंदर साहिब विखे मत्था टेकिया ते सुख शांति लई अरदास कीती। श्रोमणी गुरुद्वारा प्रबंधक कमेटी वलों श्री हरिमंदर साहिब दे सूचना केंद्र च उन्होंने श्री हरिमंदर साहिब दा गोल्डन मॉडल ते सिरोपा देके सन्मानित कीता गया। श्रोमणी कमेटी वलों प्रोटोकॉल अनुसार राज्यपाल दा स्वागत कीता गया। इस तों बाद राज्यपाल बनवारी लाल पुरोहित मत्था टेकण लई श्री दुर्गियाना मंदिर लई रवाना हो गए। ध्यान रहे कि बनवारी लाल पुरोहित ने पंजाब दे 36वें राज्यपाल वजों अहुदा संभालिया है अते ओह चंडीगढ़ दे प्रशासक वजों भी जिम्मेवारी निभाउणगे। आगामी विधानसभा चोणां 2022 नूं ध्यान विच रखदे होए श्रोमणी अकाली दल दे प्रधान सुखबीर सिंह बादल ने अज 6 होर उम्मीदवारां दा ऐलान कर दिता है। अज ऐलाने गए उम्मीदवारां विच कमलजीत सिंह रोजी बरकंदी श्री मुक्तसर साहिब तों, ਮਨਤਾਰ ਸਿੰਘ ਬਰਾੜ ਕੋਟਕਪੂਰਾ ਤੋਂ, ਜਗਮੀਤ ਸਿੰਘ ਬਰਾੜ ਮੌੜ ਮੰਡੀ ਤੋਂ, ਜੀਤਮਿੰਦਰ ਸਿੱਧੂ ਤਲਵੰਡੀ ਸਾਬਾ ਤੋਂ, ਪਰਮਬੰਸ ਸਿੰਘ ਬੰਟੀ ਰੋਮਾਣਾ ਫਰੀਦਕੋਟ ਤੋਂ ਅਤੇ ਸੂਬਾ ਸਿੰਘ ਹਲਕਾ ਜੈਤੋ ਤੋਂ ਪਾਰਟੀ ਦੇ ਉਮੀਦਵਾਰ ਹੋਣਗੇ। ਇਸ ਸੰਬੰਧੀ ਜਾਣਕਾਰੀ ਪਾਰਟੀ ਦੇ ਸੀਨੀਅਰ ਆਗੂ ਤੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਇੱਕ ਟਵੀਟ ਕਰਕੇ ਦਿੱਤੀ।
ਤੁਹਾਨੂੰ ਦੱਸ ਦਈਏ ਕਿ ਸਿਕੰਦਰ ਸਿੰਘ ਮਲੂਕਾ ਮੌੜ ਮੰਡੀ ਵਿਧਾਨ ਸਭਾ ਹਲਕੇ ਤੋਂ ਟਿਕਟ ਨਾ ਮਿਲਣ ਕਰਕੇ ਪਾਰਟੀ ਨਾਲ ਨਾਰਾਜ਼ ਚੱਲ ਰਹੇ ਨੇ, ਜਦੋਂ ਕਿ ਮੌੜ ਮੰਡੀ ਵਿਧਾਨ ਸਭਾ ਹਲਕੇ ਤੋਂ ਪਾਰਟੀ ਨੇ ਜਗਮੀਤ ਸਿੰਘ ਬਰਾੜ ਨੂੰ ਉਮੀਦਵਾਰ ਬਣਾਇਆ ਹੈ। ਹਾਲਾਂਕਿ ਮਲੂਕਾ ਇਹ ਵੀ ਕਹਿ ਚੁੱਕੇ ਹਨ ਕਿ ਉਹ ਰਾਮਪੁਰਾ ਪੁਲ ਤੋਂ ਚੋਣ ਨਹੀਂ ਲੜਨਗੇ। ਹੁਣ ਦੇਖਣਾ ਇਹ ਹੈ ਕਿ ਅਕਾਲੀ ਦਲ ਸਿਕੰਦਰ ਸਿੰਘ ਮਲੂਕਾ ਨੂੰ ਰਾਮਪੁਰਾ ਪੁਲ ਤੋਂ ਚੋਣ ਲੜਨ ਲਈ ਰਾਜ਼ੀ ਕਰ ਪਾਉਂਦਾ ਹੈ ਜਾਂ ਨਹੀਂ। ਬਰਨਾਲਾ ਜ਼ਿਲ੍ਹੇ ਦੇ ਪਿੰਡ ਧਨੌਲਾ ਦੇ ਬਹੁ ਚਰਚਿਤ ਲਵਪ੍ਰੀਤ ਅਤੇ ਬੇਅੰਤ ਕੌਰ ਮਾਮਲੇ ਵਿੱਚ ਹੁਣ ਨਵਾਂ ਮੋੜ ਆ ਗਿਆ। ਲਵਪ੍ਰੀਤ ਦੀ ਪੋਸਟਮਾਰਟਮ ਰਿਪੋਰਟ ਵਿੱਚ ਜ਼ਹਿਰੀਲਾ ਪਦਾਰਥ ਖਾਣ ਨਾਲ ਹੋਈ ਮੌਤ ਦੀ ਜਾਂਚ ਵਿਭਾਗ ਵੱਲੋਂ ਕੀਤੀ ਪੁਸ਼ਟੀ ਨੇ ਬੇਅੰਤ ਕੌਰ ਦੀਆਂ ਮੁਸ਼ਕਲਾਂ ਵਿੱਚ ਵਾਧਾ ਕਰ ਦਿੱਤਾ। ਵਿਆਹ ਤੋਂ ਬਾਅਦ ਆਪਣੇ ਸਹੁਰੇ ਪਰਿਵਾਰ ਦੇ ਖਰਚ ਉੱਤੇ ਪਿਛਲੇ 2 ਸਾਲਾਂ ਤੋਂ ਕੈਨੇਡਾ ਵਿੱਚ ਰਹਿ ਰਹੀ ਬੇਅੰਤ ਕੌਰ ਹੁਣ ਬੁਰੀ ਤਰ੍ਹਾਂ ਘਿਰ ਗਈ ਹੈ ਅਤੇ ਹੁਣ ਬੇਅੰਤ ਕੌਰ ਦੇ ਕੈਨੇਡਾ ਤੋਂ ਡਿਪੋਰਟ ਹੋਣ ਦੀਆਂ ਸੰਭਾਵਨਾਵਾਂ ਵੀ ਵੱਧ ਗਈਆਂ ਨੇ। ਲਵਪ੍ਰੀਤ ਸਿੰਘ ਦੀ ਕਰੀਬ 2 ਮਹੀਨੇ ਪਹਿਲਾਂ ਜ਼ਹਿਰੀਲਾ ਪਦਾਰਥ ਖਾਣ ਨਾਲ ਮੌਤ ਹੋ ਗਈ ਸੀ। ਉਸ ਦੇ ਪਰਿਵਾਰ ਵਾਲਿਆਂ ਨੇ ਇਲਜ਼ਾਮ ਲਗਾਇਆ ਸੀ ਕਿ ਕੈਨੇਡਾ ਵਿੱਚ ਉਹਨਾਂ ਦੇ ਖਰਚੇ 'ਤੇ ਗਈ ਲਵਪ੍ਰੀਤ ਦੀ ਪਤਨੀ ਬੇਅੰਤ ਕੌਰ ਹੁਣ ਉਸ ਨਾਲ ਗੱਲ ਨਹੀਂ ਕਰਦੀ ਅਤੇ ਉਸ ਨੂੰ ਛੱਡਣਾ ਚਾਹੁੰਦੀ ਹੈ, ਜਿਸ ਤੋਂ ਦੁਖੀ ਹੋ ਕੇ ਲਵਪ੍ਰੀਤ ਨੇ ਜ਼ਹਿਰ ਖਾ ਲਈ ਸੀ, ਜਿਸ ਦੇ ਚੱਲਦਿਆਂ ਉਸ ਦੀ ਮੌਤ ਹੋ ਗਈ ਸੀ। ਨਿੱਤਵਾਦੀ ਮਹਿੰਗਾਈ ਨੇ ਆਮ ਆਦਮੀ ਦਾ ਜੀਣਾ ਮੁਹਾਲ ਕਰ ਦਿੱਤਾ ਹੈ। ਹਰ ਘਰੇਲੂ ਵਸਤੂ ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੁੰਦੀ ਜਾ ਰਹੀ ਹੈ। ਇੱਕ ਪਾਸੇ ਜਿੱਥੇ ਪੈਟਰੋਲ ਦੀਆਂ ਕੀਮਤਾਂ ਪਹਿਲਾਂ ਹੀ 100 ਰੁਪਏ ਤੋਂ ਪਾਰ ਜਾ ਚੁੱਕੀਆਂ ਨੇ, ਉੱਥੇ ਹੀ ਹੁਣ ਘਰੇਲੂ ਗੈਸ ਦੀਆਂ ਕੀਮਤਾਂ ਵੀ ਨਿੱਤ ਵਧਣ ਲੱਗੀਆਂ ਨੇ। ਅੱਜ ਇੱਕ ਵਾਰ ਫਿਰ ਘਰੇਲੂ ਗੈਸ ਦੀਆਂ ਕੀਮਤਾਂ ਵਿੱਚ 25 ਰੁਪਏ ਦਾ ਵਾਧਾ ਕੀਤਾ ਗਿਆ ਹੈ। ਲੰਘੇ 15 ਦਿਨਾਂ ਦੇ ਅੰਦਰ ਘਰੇਲੂ ਗੈਸ ਦੀਆਂ ਕੀਮਤਾਂ ਵਿੱਚ 50 ਰੁਪਏ ਦਾ ਵਾਧਾ ਹੋਇਆ ਹੈ। ਰਸੋਈ ਗੈਸ ਦੀਆਂ ਨਿੱਤ ਵਧਦੀਆਂ ਕੀਮਤਾਂ ਨੇ ਆਮ ਵਿਅਕਤੀ ਦੇ ਘਰ ਦਾ ਬਜਟ ਵਿਗਾੜ ਕੇ ਰੱਖ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਦਿੱਲੀ ਵਿੱਚ ਇਸੇ ਸਾਲ ਜਨਵਰੀ ਮਹੀਨੇ ਵਿੱਚ ਗੈਸ ਸਿਲੰਡਰ ਦੀ ਕੀਮਤ 694 ਰੁਪਏ ਸੀ, ਜੋ ਕਿ ਹੁਣ ਨਵੇਂ ਵਾਧੇ ਨਾਲ 884 ਰੁਪਏ ਤੱਕ ਪੁੱਜ ਗਈ ਹੈ। ਯਾਨੀ ਕਿ ਜਨਵਰੀ ਤੋਂ ਲੈ ਕੇ ਸਤੰਬਰ ਮਹੀਨੇ ਤੱਕ ਗੈਸ ਦੀਆਂ ਕੀਮਤਾਂ ਵਿੱਚ ਲਗਭਗ 190 ਰੁਪਏ ਦਾ ਵਾਧਾ ਹੋਇਆ ਹੈ। ਮਰਹੂਮ ਅਦਾਕਾਰ ਦਲੀਪ ਕੁਮਾਰ ਦੀ ਪਤਨੀ ਸਾਇਰਾ ਬਾਨੋ ਦੀ ਸਿਹਤ ਵਿਗੜ ਗਈ ਹੈ। ਉਹਨਾਂ ਨੂੰ ਮੁੰਬਈ ਦੇ ਹਿੰਦੂਜਾ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ ਦਲੀਪ ਕੁਮਾਰ ਦੀ ਮੌਤ ਨੂੰ ਲਗਭਗ 2 ਮਹੀਨੇ ਹੋ ਚੁੱਕੇ ਨੇ, ਪਰੰਤੂ ਉਹਨਾਂ ਦੀ ਮੌਤ ਦੇ ਗਮ 'ਚੋਂ ਸਾਇਰਾ ਬਾਨੋ ਉੱਭਰ ਨਹੀਂ ਪਾ ਰਹੀ। ਪਰਿਵਾਰਕ ਸੂਤਰਾਂ ਦਾ ਕਹਿਣਾ ਹੈ ਕਿ ਦਲੀਪ ਕੁਮਾਰ ਦੇ ਚਲੇ ਜਾਣ ਤੋਂ ਬਾਅਦ ਸਾਇਰਾ ਬਾਨੋ ਸਦਮੇ 'ਚ ਨੇ। ਉਹ ਨਾ ਕਿਸੇ ਨਾਲ ਕੋਈ ਗੱਲ ਕਰਦੇ ਨੇ ਅਤੇ ਨਾ ਹੀ ਕਿਸੇ ਨੂੰ ਮਿਲਦੇ ਨੇ। ਸਾਰੀ ਦੁਨੀਆ ਨੂੰ ਭੁਲਾ ਕੇ ਉਹਨਾਂ ਨੇ ਦਲੀਪ ਕੁਮਾਰ ਦੀਆਂ ਯਾਦਾਂ ਨੂੰ ਹੀ ਆਪਣੀ ਦੂਜੀ ਦੁਨੀਆ ਬਣਾ ਲਿਆ। ਦੂਜੇ ਪਾਸੇ ਸਾਇਰਾ ਬਾਨੋ ਦੀ ਸਿਹਤ ਨੂੰ ਸਥਿਰ ਦੱਸਿਆ ਜਾ ਰਿਹਾ, ਪਰੰਤੂ ਉਹਨਾਂ ਦਾ BP ਨਾਰਮਲ ਨਹੀਂ ਹੋ ਰਿਹਾ। ਉਹਨਾਂ ਦਾ ਆਕਸੀਜਨ ਲੈ ਵੀ ਲੋਅ ਰਹਿੰਦਾ ਹੈ, ਜਿਸ ਕਾਰਨ ਉਹਨਾਂ ਨੂੰ ਸਾਹ ਲੈਣ ਵਿੱਚ ਤਕਲੀਫ ਹੋ ਰਹੀ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਹਾਲੇ ਉਹਨਾਂ ਨੂੰ 3-4 ਦਿਨ ਹੋਰ ਹਸਪਤਾਲ ਵਿੱਚ ਰਹਿਣਾ ਪੈ ਸਕਦਾ ਹੈ। ਅਫਗਾਨਿਸਤਾਨ ਤੇ ਤਾਲਿਬਾਨ ਦੇ ਕਬਜ਼ੇ ਅਤੇ ਅਮਰੀਕੀ ਫੌਜ ਦੀ ਵਾਪਸੀ ਤੋਂ ਬਾਅਦ ਕਾਬੁਲ 'ਚ ਤਾਲਿਬਾਨ ਨਵੀਂ ਸਰਕਾਰ ਬਣਾਉਣ ਦੀ ਤਿਆਰੀ ਕਰ ਰਿਹਾ ਹੈ। ਤਾਲਿਬਾਨ ਦਾ ਕਹਿਣਾ ਹੈ ਕਿ ਉਹ ਮੁਲਕ ਦੀ ਹਰ ਜਨਜਾਤੀ ਅਤੇ ਵੱਡੇ ਕਬੀਲਿਆਂ ਨੂੰ ਸਰਕਾਰ ਵਿੱਚ ਜਗ੍ਹਾ ਦੇਣੀ ਚਾਹੁੰਦੇ ਹਨ। ਇਸੇ ਦੌਰਾਨ ਅਮਰੀਕੀ ਰਾਸ਼ਟਰਪਤੀ ਜੋ ਬਾਇਡਨ ਨੇ ਕਿਹਾ ਹੈ ਕਿ 20 ਸਾਲਾਂ ਦੀ ਜੰਗ ਨੂੰ ਖਤਮ ਕਰਨ ਲਈ ਅਫਗਾਨਿਸਤਾਨ ਵਿੱਚੋਂ ਫੌਜਾਂ ਵਾਪਸ ਬੁਲਾਉਣਾ ਅਮਰੀਕਾ ਲਈ ਸਭ ਤੋਂ ਵਧੀਆ ਅਤੇ ਸਹੀ ਫੈਸਲਾ ਹੈ। ਉਹਨਾਂ ਕਿਹਾ ਕਿ ਅਜਿਹੀ ਜੰਗ ਲੜਨ ਦਾ ਕੋਈ ਕਾਰਨ ਨਹੀਂ ਜੋ ਅਮਰੀਕੀ ਲੋਕਾਂ ਦੇ ਰਾਸ਼ਟਰੀ ਹਿੱਤਾਂ ਵਿੱਚ ਨਾ ਹੋਵੇ। ਵਾਈਟ ਹਾਊਸ ਤੋਂ ਰਾਸ਼ਟਰ ਨੂੰ ਦਿੱਤੇ ਭਾਸ਼ਣ ਵਿੱਚ ਉਹਨਾਂ ਕਿਹਾ ਕਿ ਇਹ ਅਮਰੀਕਾ ਲਈ ਸਹੀ, ਸਮਝਦਾਰੀ ਵਾਲਾ ਅਤੇ ਸਭ ਤੋਂ ਵਧੀਆ ਫੈਸਲਾ ਹੈ। ਇੱਕ ਵਾਰ ਮੁੜ ਤੋਂ ਰੁਕ ਕਰਦੇ ਹਾਂ ਅੱਜ ਦੀਆਂ ਤਾਜ਼ਾ ਤਰੀਨ ਖ਼ਬਰਾਂ ਤੇ। ਰਾਵਤ ਨੇ 5 ਪਿਆਰਿਆਂ ਸੰਬੰਧੀ ਦਿੱਤੇ ਬਿਆਨ ਲਈ ਮੰਗੀ ਮੁਆਫ਼ੀ। ਮੁਜ਼ੱਫਰਪੁਰ ਚ 5 ਸਤੰਬਰ ਨੂੰ ਮਹਾ ਕਿਸਾਨ ਰੈਲੀ, ਪਹੁੰਚਣਗੇ ਵੱਡੀ ਗਿਣਤੀ ਚ ਕਿਸਾਨ। ਪੰਜਾਬ ਦੇ ਨਵੇਂ ਰਾਜਪਾਲ ਪੁਰੋਹਿਤ ਨੇ ਸ੍ਰੀ ਦਰਬਾਰ ਸਾਹਿਬ ਵਿਖੇ ਟੇਕਿਆ ਮੱਥਾ। ਲਵਪ੍ਰੀਤ ਖੁਦਕੁਸ਼ੀ ਮਾਮਲੇ ਚ ਕੈਨੇਡਾ ਰਹਿੰਦੀ ਪਤਨੀ ਦੀਆਂ ਵਧੀਆਂ ਮੁਸ਼ਕਿਲਾਂ। ਫਿਲਹਾਲ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਹੋਰ ਖਬਰਾਂ ਲਈ ਵੇਖਦੇ ਰਹੋ ਪ੍ਰਵਾਸੀ ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।